ਕਰੋਨਾ ਵਾਇਰਸ ਬਿਮਾਰੀ ਨੂੰ ਲੈ ਕੇ ਪੂਰੇ ਦੇਸ਼ ਵਿੱਚ ਹੀ ਕਰਫਿਊ ਜਾਰੀ ਹੋਏ ਹਨ। ਇਸ ਕਰਫਿਊ ਦੀ ਮਾਰ ਸਹਿ ਰਹੇ ਗਰੀਬ ਪਰਿਵਾਰ, ਜਿਨ੍ਹਾਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਦਾ ਖਾਣ ਵਾਸਤੇ ਰੋਟੀ ਵੀ ਨਹੀਂ ਹੈ। ਕਈ ਵੀਡੀਓਜ਼ ਇਹੋ ਜਿਹੀਆਂ ਆਪਣੇ ਸਾਹਮਣੇ ਆਈਆਂ ਵਾ ਵੇਖਣ ਨੂੰ ਮਿਲੀਆਂ ਕਿ ਕਈ ਪਰਿਵਾਰ ਤਿੰਨ ਤਿੰਨ ਚਾਰ ਚਾਰ ਦਿਨ ਤੋਂ ਭੁੱਖੇ ਪਿਆਸੇ ਬੈਠੇ ਹੋਏ ਸਨ। ਅਤੇ ਉੱਥੇ ਹੀ ਪੰਜਾਬ ਦੇ ਵਿੱਚ ਕਈ ਸੰਸਥਾਵਾਂ ਅੱਗੇ ਆ ਕੇ ਉਹਨਾਂ ਪਰਿਵਾਰਾਂ ਨੂੰ ਰਾਸ਼ਨ ਪਹੁੰਚਾਇਆ ਜਾ ਰਿਹਾ, ਉਹਨਾਂ ਪਰਿਵਾਰਾਂ ਗਰੀਬ ਘਰਾਂ ਦੇ ਵਿੱਚ ਰਾਸ਼ਨ ਮੁਹੱਈਆ ਕਰਾਇਆ ਜਾ ਰਿਹਾ ਹੈ। ਉੱਥੇ ਹੀ ਪਿੰਡ ਢੋਟੀਆਂ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ, ਜਿੱਥੋਂ ਕਿ ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਗਰੀਬ ਪਰਿਵਾਰਾਂ ਨੂੰ ਜਾ ਕੇ ਘਰ ਘਰ ਵਿੱਚ ਰਾਸ਼ਨ ਦਿੱਤਾ ਜਾ ਰਿਹਾ ਹੈ। ਅਤੇ ਕੀ ਦੇ ਰਹੇ ਹੋ ਸਰ ਘਰਾਂ ਦੇ ਵਿੱਚ? ਅੱਜ ਜਿਹੜਾ ਵਾ ਅੱਜ ਉਪਰਾਲਾ ਕੀਤਾ ਵਾ ਪ੍ਰਸ਼ਾਸਨ ਅਤੇ NRI ਵੀਰਾਂ ਦੇ ਅਤੇ ਕਲੱਬ ਦੇ ਸਹਿਯੋਗ ਨਾਲ ਅੱਜ ਸਾਰੀਆਂ ਹੀ ਜਿੰਨੇ ਵੀ ਆ ਅਸੀਂ ਕਾਨੂੰਨ ਨੂੰ ਦਾਇਰੇ ਵਿੱਚ ਰੱਖਦੇ ਹੋਏ, ਇੱਕ ਦੂਜੇ ਤੋਂ ਡਿਫਰੈਂਟ ਰੱਖਦੇ ਹੋਏ, ਜੋ ਵੀ ਅਸੀਂ ਸਾਫ਼ ਸਫਾਈ ਦਾ ਨਾਲ ਮੈਸੇਜ ਦੇ ਰਹੇ ਹਾਂ, ਸਰਦਾਰ ਸਤਵੰਤ ਸਿੰਘ ਜੀ ASI ਸਾਹਿਬ ਸਾਡੇ ਨਾਲ ਆ, ਜੋ ਨਾਲ ਨਾਲ ਲੋਕਾਂ ਨੂੰ ਸਮਝਾ ਵੀ ਰਹੇ ਆ ਅਤੇ ਇਸ ਬਿਮਾਰੀ ਤੋਂ ਕਿੱਦਾਂ ਆਪਾਂ ਬਚਣਾ ਵਾ, ਬਹੁਤ ਵਧੀਆ ਮੈਸੇਜ ਆ ਰਿਹਾ। ਬਾਕੀ ਰਾਸ਼ਨ ਜੋ ਵੀ ਰਸੋਈ ਦਾ ਟੋਟਲੀ ਹੁੰਦਾ, ਮਿਰਚ ਤੋਂ ਲੈ ਕੇ ਲੂਣ ਤੋਂ ਲੈ ਕੇ ਰਿਫਾਇੰਡ ਖੰਡ ਆਟਾ ਜੋ ਵੀ ਆ ਉਹ ਘਰ ਘਰ ਪਹੁੰਚਾ ਰਹੇ ਆ। ਸਰਦਾਰ ਜਸਦੀਪ ਸਿੰਘ ਗਿੱਲ ਪਰਿਵਾਰ ਅਤੇ ਜੋ USA ਤੋਂ ਉਹਨਾਂ ਦੇ ਪਰਿਵਾਰ ਵੱਲੋਂ ਮਦਦ ਵਿਸ਼ੇਸ਼ ਯੋਗਦਾਨ ਕੀਤਾ ਗਿਆ ਕਲੱਬ ਦੇ ਨਾਲ, ਉਹ ਇਸੇ ਤਰ੍ਹਾਂ ਹੀ ਜਾਰੀ ਰਹੂਗਾ। ਬਾਕੀ ਪਿੰਡ ਵਾਲਿਆਂ ਨੂੰ ਇਹੋ ਅਸੀਂ ਅਪੀਲ ਕਰਦੇ ਹਾਂ ਕਿ ਬਿਲਕੁਲ ਹੀ ਆਪਣੇ ਘਰਾਂ ਦੇ ਵਿੱਚ ਰਹੋ, ਸਾਡਾ ਸਹਿਯੋਗ ਦਿਓ, ਪ੍ਰਸ਼ਾਸਨ ਦਾ ਸਹਿਯੋਗ ਦਿਓ, ਜੋ ਵੀ ਤੁਹਾਨੂੰ ਤੰਗੀ ਹੈ ਇੱਕ ਦੂਜੇ ਨੂੰ ਫੋਨ 'ਤੇ ਦੱਸੋ, ਅਸੀਂ ਤੁਹਾਡਾ ਪ੍ਰਸ਼ਾਸਨ ਤੱਕ ਪਹੁੰਚਾਈਏ। ਜੇ ਤੁਹਾਨੂੰ ਕੋਈ ਦਵਾਈ ਦੀ ਲੋੜ ਆ ਜਾਂ ਤੁਹਾਨੂੰ ਨਹੀਂ ਤੁਸੀਂ ਕਿਤੇ ਪਹੁੰਚ ਕਰ ਸਕਦੇ, ਅਸੀਂ ਉਹਦਾ ਜੋ ਵੀ ਅਸੀਂ ਆਪਣੇ ਤੌਰ 'ਤੇ ਜਾਂ ਪ੍ਰਸ਼ਾਸਨ ਦੇ ਤੌਰ 'ਤੇ ਤੁਹਾਡਾ ਕਰਾਂਗੇ। ਇਸ ਬਿਮਾਰੀ ਤੋਂ ਜਿੰਨਾ ਵੀ ਬਚ ਸਕਦੇ ਸਾਫ਼ ਸਫਾਈ ਰੱਖ ਕੇ ਆਪਣੇ ਬੱਚਿਆਂ ਨੂੰ ਜੋ ਵੀ ਗਾਈਡਨੈਂਸ ਸਰਕਾਰ ਦੇ ਰਹੀ ਹੈ ਇਹਨੂੰ ਵੱਧ ਤੋਂ ਵੱਧ ਸਖ਼ਤ ਦਾਇਰੇ 'ਚ ਰਹਿ ਕੇ ਇਹਨੂੰ ਫੋਲੋ ਕਰੋ। ਬਾਹਰ ਘਰਾਂ ਦੇ ਇਕੱਠ ਨਾ ਕਰੋ, ਇੱਕ ਦੂਜੇ ਦੇ ਆਂਢ ਗੁਆਂਢ ਵੀ ਜੇ ਤੁਸੀਂ ਕੋਈ ਖਾਸ ਹੀ ਕੰਮ ਆ ਤਾਂ ਆਪਦੀ ਸੇਫਟੀ ਰੱਖ ਕੇ ਉਹਨਾਂ ਨਾਲ ਗੱਲ ਕਰੋ। ਬਿਲਕੁਲ ਹੀ ਜੇ ਕੋਈ ਤੁਹਾਡੇ ਲਾਗੇ ਕੋਈ ਵਾਰਾ ਘੁੰਮਦਾ ਜਾਂ ਦੂਜਾ, ਉਹਨੂੰ ਵੀ ਸਮਝਾਓ, ਹੱਥ ਜੋੜ ਕੇ ਸਮਝਾਓ, ਕਿਸੇ ਨਾਲ ਕਾਹਲੇ ਪੈਣ ਦੀ ਕੋਈ ਲੋੜ ਨਹੀਂ ਆ। ਪ੍ਰਸ਼ਾਸਨ ਜਿਹੜਾ ਵਾ ਵੇਖੋ ਆਪ ਉਹਨਾਂ ਦੇ ਵੀ ਬੱਚੇ ਆ, ਉਹ ਸਾਰਾ ਘਰ ਬਾਹਰ ਛੱਡ ਗਏ, ਦਿਨ ਰਾਤ ਤੁਹਾਡੇ 'ਤੇ ਡਿਊਟੀ 'ਤੇ ਲੱਗਾ ਹੋਇਆ ਵਾ, ਬਿਮਾਰੀ ਉਹਨਾਂ ਨੂੰ ਵੀ ਹੋ ਸਕਦੀ ਆ, ਪੈ ਸਕਦੀ ਆ। ਇਹ ਕਿਸੇ ਵਾਸਤੇ ਇਹ ਜ਼ਰੂਰੀ ਨਹੀਂ ਆ ਵੀ ਉਹ ਆਪਦੀ ਤੁਹਾਡੀ ਸੇਫਟੀ ਵਾਸਤੇ ਆ, ਤੁਸੀਂ ਉਹਨਾਂ ਦਾ ਸਾਥ ਦਿਓ। ਸਾਰੇ ਜਿਹੜੇ ਵੀਰ ਆ, ਇੰਨਾ ਹੀ ਮੈਂ ਤਾਂ ਕਹਿੰਦਾ ਵਾ ਹੱਥ ਜੋੜ ਕੇ ਵੀ ਬਾਬਾ ਰਾਜਾ ਰਾਮ ਦੀ ਬੜੀ ਕਿਰਪਾ ਵਾ ਵੀ ਆਪਣੇ ਪਿੰਡ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਆ। ਬਹੁਤ ਵੀਰ ਅੱਗੇ ਆ ਰਹੇ ਆ, ਜਿੰਨਾ ਕੋਈ ਲੰਗਰ ਦੀ ਸਹਿਯੋਗ ਕਰ ਰਿਹਾ, ਕੋਈ ਕਾਹੇ ਦਾ ਕਰ ਰਿਹਾ, ਸਾਰਿਆਂ ਦਾ ਧੰਨਵਾਦ। ਵਿਸ਼ੇਸ਼ ਧੰਨਵਾਦ ਕਰਦੇ ਹਾਂ ਕਲੱਬ ਵਾਲੇ ਵੀਰਾਂ ਦਾ ਜੋ ਸਾਡੇ ਨਾਲ ਪਹੁੰਚੇ ਆ, ਮੇਰੇ ਸਟਾਫ ਦੇ ਮੈਂਬਰ ਆ ਜਿਹੜੇ ਕਵਰਿੰਗ ਕਰਨ ਡਏ ਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਇਹ ਸਨ ਸ਼ਹੀਦ ਭਗਤ ਸਿੰਘ ਕਲੱਬ ਦੇ ਮੈਂਬਰ ਸਾਡੇ ਨਾਲ, ਜਿੱਥੇ ਕਿ ਵੱਖ ਵੱਖ ਸੰਸਥਾਵਾਂ ਆ ਕੇ ਅੱਗੇ ਆ ਕੇ ਗਰੀਬ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ। ਉੱਥੇ ਹੀ ਪੰਜਾਬ ਪੁਲਿਸ ਦਾ ਵੀ ਬਹੁਤ ਵੱਡਾ ਯੋਗਦਾਨ ਆ। ਮੈਂ ASI ਸਤਵੰਤ ਸਿੰਘ ਜੀ, ਵਿਲੇਜ ਪੋਸਟ ਆਫਿਸਰ, ਪੁਲਿਸ ਅਫਸਰਾਂ, ਬਾਕੀ ਮਾਣਯੋਗ SSP ਸਾਹਿਬ ਦੀਆਂ ਹਦਾਇਤਾਂ ਅਨੁਸਾਰ ਰੋਜ਼ ਦੀ ਤਰ੍ਹਾਂ ਆਮ ਜਨਤਾ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਆਪੋ ਆਪਣੇ ਘਰਾਂ ਦੇ ਵਿੱਚ ਰਹੋ, ਘਰਾਂ ਦੇ ਵਿੱਚ ਰਹਿਣ ਕਰਕੇ ਆਪਣਾ ਬਚਾਅ ਹੋ ਸਕਦਾ, ਆਪਣਾ ਬਚਾਅ ਅਤੇ ਦੂਸਰਿਆਂ ਦਾ ਬਚਾਅ। ਇਸੇ ਤਹਿਤ ਆਮ ਜਨਤਾ ਨੂੰ ਰਾਸ਼ਨ ਦੀ ਜ਼ਰੂਰਤ ਘਰਾਂ ਦੇ ਵਿੱਚ ਰਹਿਣ ਕਰਕੇ ਹੈ, ਜਿਹੜੀ ਮਹਿਸੂਸ ਕੀਤੀ ਆ ਉਹ ਪਿੰਡ ਦੇ ਕਲੱਬ ਸ਼ਹੀਦ ਭਗਤ ਕਲੱਬ ਸਿੰਘ ਭਗਤ ਸਿੰਘ ਜੀ, ਉਹਨਾਂ ਵੱਲੋਂ ਕਾਫੀ ਸਹਿਯੋਗ ਦਿੱਤਾ ਗਿਆ, ਜਿਹਦੇ ਨਾਲ 500 ਪਰਿਵਾਰਾਂ ਦੇ ਕਰੀਬ ਰਾਸ਼ਨ ਵੰਡਣ ਲਈ ਇਹਨਾਂ ਨੇ ਤਿਆਰ ਕੀਤਾ ਹੈ, ਜਿਹਦੇ ਵਿੱਚੋਂ ਕਾਫੀ ਘਰਾਂ ਨੂੰ ਵੰਡਿਆ ਗਿਆ ਅਤੇ ਬਾਕੀ ਵੀ ਦਿੱਤਾ ਜਾਵੇਗਾ। ਡੋਰ ਟੂ ਡੋਰ ਜਾ ਕੇ ਦੇ ਰਹੇ ਹਾਂ। ਇਹਨਾਂ ਨੇ ਬਹੁਤ ਹੀ ਉਸ ਅਪੀਲ ਦਾ ਦੇ ਕਾਰਨ ਸਹਿਯੋਗ ਦਿੱਤਾ, ਅੱਗੇ ਆਏ ਅਤੇ ਪ੍ਰਸ਼ਾਸਨ ਦਾ ਸਾਥ ਦਿੱਤਾ। ਇਹ ਮਾਣਯੋਗ SSP ਸਾਹਿਬ ਦੀਆਂ ਹਦਾਇਤਾਂ ਅਨੁਸਾਰ ਮੈਂ ਇਹਨਾਂ ਨੂੰ ਅਪੀਲ ਕੀਤੀ, ਇਹਨਾਂ ਨੇ ਸਾਡੀ ਉਹ ਅਪੀਲ ਨੂੰ ਮੰਨਿਆ ਅਤੇ ਅੱਜ ਗਰੀਬ ਪਰਿਵਾਰਾਂ ਦੇ ਘਰ ਦੇ ਵਿੱਚ ਇਹਨਾਂ ਦੇ ਸਹਿਯੋਗ ਸਦਕਾ ਮਾਣਯੋਗ SSP ਸਾਹਿਬ ਦੇ ਹੁਕਮਾਂ ਅਨੁਸਾਰ ਘਰ ਘਰ ਰਾਸ਼ਨ ਪਹੁੰਚਾਇਆ ਗਿਆ ਵਾ ਅਤੇ ਹੋਰ ਵੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦੇ ਵਿੱਚ NRI ਪਰਿਵਾਰ ਵੀ ਇਹਨਾਂ ਦੇ ਅੱਗੇ ਆ ਰਹੇ ਨੇ। ਇਹਨਾਂ ਦੇ ਦੱਸਣਯੋਗ ਮੁਤਾਬਕ ਵੀ ਕਾਫੀ ਪਰਿਵਾਰ ਨੇ ਜਿਹੜੇ ਇਹਨਾਂ ਦੇ ਕਲੱਬ ਨਾਲ ਅਟੈਚ ਨੇ, ਉਹ ਸਾਰੇ ਹੀ ਸਹਿਯੋਗ ਕਰ ਰਹੇ ਨੇ ਅਤੇ ਬਹੁਤ ਹੀ ਧੰਨਵਾਦ ਸਾਡੇ ਵੱਲੋਂ ਇਹਨਾਂ ਦਾ, ਪੰਜਾਬ ਪੁਲਿਸ ਦਾ ਸਾਥ ਦੇ ਰਹੇ ਨੇ, ਬਹੁਤ ਹੀ ਧੰਨਵਾਦ।
ਇਹ ਸਨ ASI ਸਤਵੰਤ ਸਿੰਘ ਜਿਨ੍ਹਾਂ ਨੇ ਆਪਣੇ ਵਿਚਾਰ ਦੱਸੇ ਹੈ। ਔਰ ਉੱਥੇ ਨਾਲ ਹੀ ਆਪਾਂ ਨੂੰ ਵੇਖਣ ਨੂੰ ਮਿਲਿਆ ਹੈ ਕਿ ਗਰੁੱਪ ਵੱਲੋਂ ਹੱਥਾਂ ਦੇ ਉੱਪਰ ਗਲਵਜ਼ ਵਗੈਰਾ ਪਾ ਕੇ ਨਾਲ ਸੈਨਾਟਾਈਜ਼ਰ ਦਾ ਖਾਸ ਪ੍ਰਬੰਧ ਇਹਨਾਂ ਨੇ ਕੀਤਾ ਹੈ ਕਿ ਆਪਣੀ ਸੇਫਟੀ ਨਾਲ ਰੱਖਦੇ ਹੋਏ ਘਰਾਂ ਦੇ ਵਿੱਚ। ਔਰ ਇਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਲੋਕਾਂ ਨੂੰ ਹੀ ਸਾਡੀ ਆਹੀ ਅਪੀਲ ਆ ਕਿ ਉਸ ਪਰਿਵਾਰ ਨੂੰ ਇੱਕ ਮੈਸੇਜ ਦਿੱਤਾ ਜਾਂਦਾ ਹੈ ਕਿ ਤੁਸੀਂ ਕੋਈ ਵੀ ਪਰਿਵਾਰਕ ਮੈਂਬਰ ਆ ਚਾਹੇ ਬਾਹਰ ਦਾ ਬੰਦਾ ਆਉਂਦਾ ਹੈ ਨਾ ਅਤੇ ਆਪਣੇ ਫੇਸ ਕਵਰ ਕਰਕੇ ਅਤੇ ਫਿਰ ਹੀ ਉਸ ਨੂੰ ਉਸ ਨਾਲ ਗੱਲ ਕਰੋ ਜਾਂ ਉਸਦੇ ਕਲੋਜ਼ ਜਾਣ ਦੀ ਕੋਸ਼ਿਸ਼ ਤਾਂ ਬਹੁਤ ਘੱਟ ਕਰੋ। ਬਟ ਇਹ ਉੱਥੇ ਹੀ ਲੋਕਾਂ ਨੂੰ ਇਹਨਾਂ ਵੱਲੋਂ ਆਹੀ ਮੈਸੇਜ ਹੈ ਕਿ ਪਲੀਜ਼ ਤੁਸੀਂ ਵੀ ਸਾਰੇ ਸਮਝ ਕੇ ਆਪਾਂ ਪ੍ਰਸ਼ਾਸਨ ਦਾ ਸਾਥ ਦੇਈਏ, ਆਪਣੇ ਹੱਥ ਧੋ ਕੇ ਫਿਰ ਰੋਟੀ ਖਾਈਏ ਔਰ ਆਪਣੇ ਫੇਸ ਨੂੰ ਕਵਰ ਕਰਕੇ ਰੱਖੀਏ ਤਾਂ ਕਿ ਆਪਾਂ ਇਹ ਜਿਹੜੀ ਕਰੋਨਾ ਵਾਇਰਸ ਬਿਮਾਰੀ ਹੈ ਅੱਗੇ ਨਾ ਫੈਲਾਈਏ। ਧੰਨਵਾਦ ਜੀ। ਮੈਂ ਗੁਰਪ੍ਰੀਤ ਸਿੰਘ ਭਗਤ, ਜੀਵੇ ਪੰਜਾਬ ਨਿਊਜ਼।